ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ ਨੇ ਸਾਰੇ ਭਰਾਵਾਂ ਦੇ? ਉਮੀਦ ਕਰਦਾ ਸਾਰੇ ਠੀਕ ਹੋਣਗੇ, ਤੰਦਰੁਸਤ ਹੋਣਗੇ। ਬਾਈ ਜੋ ਅੱਜ ਦੀ ਵੀਡੀਓ ਆ ਗਈ, ਇੱਕ ਆਪਾਂ ਦੁਬਾਰਾ ਬਣਾ ਰਹੇ ਹਾਂ ਵੀਡੀਓ ਦੁਬਾਰਾ ਬਣਾਉਣ ਦਾ ਕੀ ਮਕਸਦ ਹੈ ਕਿ ਪਿਛਲੀ ਆਪਣੇ ਵੀਡੀਓ ਦੇ ਵਿੱਚ ਮਾਈਕ ਡਿਸਕਨੈਕਟਿੰਗ ਦੀ ਪ੍ਰੋਬਲਮ ਆ ਰਹੀ ਸੀਗੀ ਤੇ ਫੋਨ 'ਚ ਪਤਾ ਨਹੀਂ ਲੱਗਦਾ ਜੀ, ਜਿਹਨਾਂ ਕਿ ਆਵਾਜ਼ ਬਹੁਤ ਜ਼ਿਆਦਾ ਘੱਟ ਜਾਂਦੀ ਸੀ। ਤੇ ਬਈ ਕਰਾਉਣਾ ਤੁਹਾਡੀ ਇੱਥੇ ਦੇ ਓਨਰ, ਡੀਲਰਸ਼ਿਪ ਦੇ ਓਨਰ ਅੰਮ੍ਰਿਤਪਾਲ ਸਿੰਘ ਜੀ ਢਾਲੀਵਾਲ। ਤੇ ਤੁਹਾਨੂੰ ਪਹਿਲਾਂ ਆਪਾਂ ਐਡਰੈਸ ਦਿਖਾ ਦਈਏ, ਨਹੀਂ ਬਾਈ ਐਂਡ ਤੱਕ ਕਈ ਵਾਰ ਕੋਈ ਵੀਡੀਓ ਨਹੀਂ ਦੇਦਾ। ਐਡਰੈਸ ਦੇਖ ਲਓ ਕਿ ਢਾਲੀਵਾਲ ਫਾਰਮ ਸੋਲਿਊਸ਼ਨ ਨਾਮ ਆ ਪਹਿਲਾਂ, ਜੋ ਫਰਮ ਦਾ ਨਹੀਂ ਮਤਲਬ ਕਿ ਡੀਲਰਸ਼ਿਪ ਦਾ, ਤੇ ਨੀਅਰ ਜਵੰਦਾ ਚੌਂਕ, ਜਾਖਲ ਰੋਡ, ਸੁਨਾਮ, ਡਿਸਟ੍ਰਿਕਟ ਸੰਗਰੂਰ। ਠੀਕ ਹੈ ਜੀ, ਸੁਨਾਮ ਦੇ ਵਿੱਚ ਇਹ ਵਰਕਸ਼ਿਪ ਆ ਗਈ। ਠੀਕ ਹੈ ਜੀ, ਬਟ ਬਾਈ ਗੱਲ ਕਰੀਏ ਆਪਾਂ, ਚਲੋ ਅੰਮ੍ਰਿਤਪਾਲ ਸਿੰਘ ਜਿਹੜੇ ਗਏ ਹੋਏ ਨੇ ਉਹਨਾਂ ਨਾਲ ਆਉਂਦਾ ਨਾਲ ਕਰਦੇ ਹਾਂ ਗੱਲਬਾਤ। ਕੀ ਗੱਲ ਕਰੀਏ ਪੇਂਟ ਕੁਆਲਿਟੀ ਦੀ ਆ, ਪੇਂਟ ਕੁਆਲਿਟੀ ਦੀ ਬਹੁਤ ਵਧੀਆ ਮਤਲਬ ਕਿ ਗੱਲ ਹੈਗੀ, ਬਹੁਤ ਜ਼ਿਆਦਾ ਮਤਲਬ ਕਿ ਹਾਈ ਪ੍ਰੀਮੀਅਮ ਕੁਆਲਿਟੀ ਦਾ ਆਪਾਂ ਨੂੰ ਪੇਂਟ ਮਿਲਦਾ ਇਹਦੇ ਵਿੱਚ, ਜੋ ਕਿ ਚਲੋ ਕਿਸਾਨ ਨੇ ਚਲਾਉਣਾਗਾ। ਆਪਾਂ ਕਹਿੰਦੇ ਵੀ ਪੇਂਟ ਦਾ ਇਹਦੇ ਨਾਲ ਆਪਣਾ ਕੀ ਕੰਮ, ਜਿਹਦਾ ਯਾਰ ਪੇਂਟ ਉਤਰਨ ਤੋਂ ਬਾਅਦ ਫਿਰ ਇਹ ਜੰਗ ਪੈਣੀ ਸ਼ੁਰੂ ਹੁੰਦੀ ਹੈਗੀ। ਜਦੋਂ ਜੰਗ ਹੀ ਨਹੀਂ ਪਊ, ਪੇਂਟ ਹੀ ਨਹੀਂ ਉਤਰੂਗਾ, ਫਿਰ ਜੰਗ ਕਿੱਦਾਂ ਪੈਣੀ ਹੈ ਨਾ। ਇਹ ਗੱਲਾਂ ਨੇ। ਬਾਕੀ ਤੁਹਾਡੀ ਕਰਾਉਣੇ ਅੰਮ੍ਰਿਤਪਾਲ ਸਿੰਘ ਜੀ ਨਾਲ ਗੱਲ ਕਰਾਉਣਾ, ਤੁਹਾਡੀ ਗੱਲ ਇੱਥੇ ਦੇ ਜੋ ਡੀਲਰਸ਼ਿਪ ਦੇ ਓਨਰ ਨੇ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ। ਹਾਂਜੀ, ਕੀ ਹਾਲ ਨੇ ਜੀ? ਵਧੀਆ ਜੀ। ਹਾਂਜੀ, ਤੁਸੀਂ ਦੱਸੋ ਵੀ ਆਪਾਂ ਨੂੰ ਕਰਾਂਗੇ ਪਿਛਲੀ ਆਪਾਂ ਨੂੰ ਵੀਡੀਓ ਦੁਬਾਰਾ ਬਣਾਉਣ ਦਾ ਇੱਕੇ ਮਕਸਦ ਆ ਕਿ ਆਪਣੀ ਪਿਛਲੀ ਵੀਡੀਓ 'ਚ ਥੋੜੀ ਆਡੀਓ ਦੀ ਪ੍ਰੋਬਲਮ ਆਈ ਸੀਗੀ ਤੇ ਮਾਈਕ ਦੇ ਹੈ ਨਾ, ਇਸ ਕਰਕੇ ਆਪਾਂ ਮਾਈਕ ਲਾਈ ਨਹੀਂ ਬਈ ਆ ਬਾਈ। ਤੁਸੀਂ ਇਹਦੀ ਖਾਸੀਅਤ ਦੱਸੋ ਵੀ ਇਹਦੀ ਖਾਸੀਅਤ ਸਭ ਤੋਂ ਪਹਿਲਾਂ ਵੀ ਅਦਰ ਬ੍ਰਾਂਡ ਨੂੰ ਛੱਡ ਕੇ ਕੀ ਖਾਸੀਅਤ ਹੈ? ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਜਿਹੜੀ ਮੈਸ਼ੀਓ ਕੰਪਨੀ ਆ, ਇਟਲੀ ਦਾ ਬ੍ਰਾਂਡ ਹੈ, ਵਰਲਡ ਦੀ ਕਿੰਗ ਕੰਪਨੀ ਆ, ਜਿਹੜੀ ਕਿ ਮਤਲਬ ਪੂਰੇ ਵਰਲਡ ਦੇ ਵਿੱਚ ਇੰਪਲੀਮੈਂਟ ਸੇਲ ਕਰਦੀ ਹੈ। ਠੀਕ ਹੈ। ਆਪਣੇ ਜਿਹੜੀ ਕੰਪਨੀ ਦੇ ਮਤਲਬ ਇੰਪਲੀਮੈਂਟ ਨੇ, ਹਾਂਜੀ, 400 ਤੋਂ ਵੱਧ ਇੰਪਲੀਮੈਂਟ। ਓਕੇ, 400 ਤੋਂ ਉੱਪਰ ਇੰਪਲੀਮੈਂਟ ਬਣਾਉਂਦੀ ਹੈ। ਓਕੇ, ਆਪਾਂ ਗੱਲ ਕਰਦੇ ਆ ਸੁਪਰ ਸੀਡਰ ਦੀ। ਜਿਹੜਾ ਸੁਪਰ ਸੀਡਰ ਦੇ ਆ, ਜਿਹੜੇ ਪਹਿਲੀ ਗੱਲ ਤਾਂ ਆਪਾਂ ਲੋਹੇ ਤੋਂ ਗੱਲ ਕਰਾਂਗੇ। ਲੋਹੇ ਦੀ ਜਿਹੜੀ ਇਹਦੇ ਸਾਰਾ ਫਰੈਸ਼ ਮਾਲ ਲੱਗਿਆ ਹੁੰਦਾ। ਠੀਕ ਹੈ ਜੀ, ਮਤਲਬ ਕਿ ਫਰੈਸ਼ ਜਿਹੜਾ ਵੀ ਸਮਾਨ ਲੋਹਾ ਫਰੈਸ਼ ਹੁੰਦਾ ਹੈ। ਇੱਕ ਆ ਲੇਜ਼ਰ ਕਟਿੰਗ ਤੁਸੀਂ ਗੱਲ ਕਰ ਰਹੇ ਸੀਗੇ, ਇਹ ਜਿਹੜੀ ਲੇਜ਼ਰ ਕਟਿੰਗ ਹੈ ਜੀ, ਇਹ ਕਿਸੇ ਕੰਪਨੀ ਕੋਲ ਸਿਸਟਮ ਹੁੰਦਾ। ਇਹਦੀ ਸਫਾਈ ਬਹੁਤ ਜ਼ਿਆਦਾ ਮਤਲਬ ਸਿੱਧੀ ਹੁੰਦੀ ਹੈ, ਕਹਿ ਜੀ ਆਪਾਂ। ਇਹ ਦੇਖੋ, ਆਹ ਸੁਰਾਖ ਕੱਢਿਆ ਹੋਇਆ, ਦਿਖਾ ਦਿਓ ਕਿੰਨਾ ਬਾਰੀਕ ਆ, ਬਿਲਕੁਲ ਬਰੀਕ ਆ। ਮਤਲਬ ਕਿ ਉਹਦੇ ਜੇ ਨਟ ਬੋਲਟ ਕੋਈ ਪਾਉਣੇ ਹੋਣ ਆਪਾਂ ਮਤਲਬ ਕਰੋ ਇਹਦੇ ਬਾਰੇ ਸਿਸਟਮ ਸੱਟ ਮਾਰ ਕੇ ਮਤਲਬ ਆਪਾਂ ਕਰ ਸਕਦੇ। ਮਤਲਬ ਐਡਵਾਂਸ ਚੱਲਦੀ ਹੈ ਬ੍ਰਾਂਡ। ਮਤਲਬ ਕਿ ਯਾਰ ਬਾਕੀ ਆ ਤੁਸੀਂ ਜਿੱਦਾਂ ਕਿ ਆਪਣਾ ਪਲਾਂਟਰ ਦਾ ਦੇਖ ਕੇ ਸਕਦੇ ਹੋ, ਵੈਕਿਊਮ ਪਲਾਂਟਰ ਦਾ ਦਿਖਾ ਦਿਓ ਬਈ। ਆ ਵੈਕਿਊਮ ਪਲਾਂਟਰ ਦਾ ਇੱਕ ਨਾਮ ਕਹਿ ਦਈਏ ਆਪਾਂ, ਸਾਰਿਆਂ ਨੂੰ ਪਤਾ ਹੀ ਹੈ ਕਿ ਬ੍ਰਾਂਡ ਆ। ਬਾਕੀ ਇੱਧਰ ਕਰੀਏ ਗੱਲ ਆਪਾਂ ਸੁਪਰ ਸੀਡਰ ਦੀ। ਇਹਦੀ ਪੇਂਟ ਕੁਆਲਿਟੀ ਦੇ ਇੱਕ ਮੈਂ ਬੈਨੀਫਿਟ ਪਹਿਲਾਂ ਦੱਸ ਕੇ ਹਟਿਆ ਕਿ ਮੈਂ ਸਹੀ ਹੈ ਕਿ ਨਹੀਂ, ਤੁਸੀਂ ਇਹ ਦੱਸਿਓ ਕਿ ਪੇਂਟ ਕੁਆਲਿਟੀ ਦੀ ਵੀ ਬਹੁਤ ਜ਼ਿਆਦਾ ਵਧੀਆ ਹੈ। ਜ਼ਿਆਦਾ ਵਧੀਆ ਤੇ ਇਹ ਵੀ ਪੇਂਟ ਸਿੱਧੀ ਖਰਾਬ ਨਹੀਂ ਹੁੰਦਾ। ਜੇ ਪੇਂਟ ਖਰਾਬ ਹੋ ਫਿਰ ਇਹ ਰਸਟ ਲੱਗਣੀ, ਜਦ ਕਹਿੰਦੇ ਆਪਾਂ ਨਾ ਜੰਕ ਲੱਗਣੀ, ਫਿਰ ਇਹ ਸ਼ੁਰੂ ਹੋਊਗੀ, ਇਹਨੂੰ ਰਸਟ ਪਊਗੀ। ਦੇਖੋ ਜੀ, ਜਿਹੜਾ ਪੇਂਟ ਪਾਊਡਰ ਕੋਟਿੰਗ ਪੇਂਟ ਆ ਜਿਹੜਾ ਕਾਰਾਂ ਤੇ ਆਉਂਦਾ, ਹਾਂਜੀ, ਇਹਦਾ ਪੇਂਟ ਪਹਿਲੀ ਗੱਲ ਤਾਂ ਖਰਾਬ ਹੁੰਦਾ ਨਹੀਂ। ਹਾਂਜੀ, ਜੇਕਰ ਹੁੰਦਾ ਆਪਾਂ ਕਹਿੰਦੇ ਹੁੰਦੇ ਨੇ ਬਈ ਜੇ ਮਕਾਨ ਦੀ ਨੀਂਹ ਵਧੀਆ ਰੱਖੀ ਹੋਵੇ ਨਾ, ਹਾਂਜੀ, ਤਾਂ ਮਕਾਨ 'ਚ ਤੇੜਾ ਨਹੀਂ ਆਉਂਦੀਆਂ। ਹਾਂਜੀ, ਸਹੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਹੜੀ ਇਹਦੀ ਚਾਦਰ ਆ ਉਹ ਕੁਆਲਿਟੀ ਆ, ਫਰੈਸ਼ ਲੋਹਾ, ਨਵਾਂ ਲੋਹਾ ਲੈ ਕੇ ਬਣਿਆ ਹੁੰਦਾ। ਇਹਦੀ ਟੈਸਟਿੰਗ ਹੁੰਦੀ ਆ ਪ੍ਰੋਪਰ, ਤਾਂ ਅੱਗੇ ਮਸ਼ੀਨਾਂ ਲਈ ਜਾਂਦਾ ਹੈ ਕਟਿੰਗ ਲਈ। ਹਾਂਜੀ, ਹਾਂ, ਪਹਿਲਾਂ ਇਹਦੀ ਟੈਸਟਿੰਗ ਹੋਊਗੀ ਵੀ ਇਹ ਜਿਹੜੀ ਕੁਆਲਿਟੀ ਆਪਾਂ ਮੰਗੀ ਆ, ਡਿਮਾਂਡ ਕੀਤੀ ਆ, ਉਹ ਹੈਗੀ ਆ। ਹਾਂਜੀ, ਮੈਂ ਉਹੀ ਠੀਕ ਆ। ਕਨਫਰਮ ਕਰਨਾ ਜੀ ਤੁਹਾਡੇ ਤੋਂ। ਤੇ ਫਿਰ ਲਾ ਲਓ ਆਪਣਾ ਪੇਂਟ, ਕੱਲਾ ਪਾਰਟ ਪੇਂਟ ਹੁੰਦਾ ਪਹਿਲਾਂ, ਕੱਲਾ ਪਾਰਟ ਪਹਿਲਾਂ ਪੇਂਟ ਹੁੰਦਾ, ਹੀਟਿੰਗ ਉਸ ਤੋਂ ਬਾਅਦ ਹੁੰਦੀ ਹੈ। ਉਸ ਤੋਂ ਬਾਅਦ ਆਉਂਦਾ ਸਾਰਾ। ਠੀਕ ਹੈ ਜੀ, ਠੀਕ ਹੈ। ਸਹੀ ਹੈ। ਬਾਕੀ ਕੁਆਲਿਟੀ ਦੀ ਗੱਲ ਕਰੀਏ ਵੀ ਮੈਂ ਉਹਦੇ ਮੂੰਹੋਂ ਖੁਦ ਹੀ ਕਹਿਣਾ ਵੀ ਕੁਆਲਿਟੀ ਦੀ ਮਤਲਬ ਬਹੁਤ ਵਧੀਆ। ਜਿੱਦਾਂ ਕਿ ਹੁਣ ਇਹ ਹਿੱਚ ਕਹਿ ਸਕਦੇ ਹਾਂ, ਹਿੱਚ ਕਹਿੰਦੇ ਸਾਰਾ ਰੋਬਿਟ ਵੈਲਡਿੰਗ ਆ। ਇਹ ਦੇਖੋ ਤੁਸੀਂ ਵੈਲਡਿੰਗ ਦੇਖੋ, ਸਾਰਾ ਰੋਬਿਟ ਵੈਲਡਿੰਗ ਆ। ਓਕੇ ਜੀ, ਇਹਦਾ ਆਪਾਂ ਨੂੰ ਬੈਨੀਫਿਟ ਕੀ ਹੈ ਜੀ? ਦੇਖੋ, ਜਿਹੜੀ ਕੁਆਲਿਟੀ ਆ, ਇੱਕ ਮਸ਼ੀਨ ਨੇ ਵੈਲਡਿੰਗ ਕਰਨਾ, ਹਾਂਜੀ, ਇੱਕ ਬੰਦੇ ਨੇ ਇੱਧਰ ਉੱਧਰ ਹੋ ਜੂ, ਹਾਂਜੀ, ਜਿਹੜੀ ਕਰਕੇ ਪਾਏ ਜਾਂਦੇ ਪੈ ਜਾਂਦਾ ਨਾ। ਹਾਂਜੀ, ਹਾਂ, ਇਹਨੇ ਤਾਂ ਜਿੱਥੇ ਲਾਤਾ ਮਸ਼ੀਨ 'ਚ ਬੰਦਾ ਉੱਥੇ ਚੱਲੀ ਜਾਂਦਾ। ਸਹੀ ਹੈ। ਬਾਕੀ ਮਤਲਬ ਕੁਆਲਿਟੀ ਕਹਿੰਦੀ ਕੁਆਲਿਟੀ ਪੱਖੋਂ ਤਾਂ ਬਹੁਤ ਵਧੀਆ ਹੈਗਾ। ਬਾਕੀ ਜਿਹੜਾ ਇਹਦੀ ਕੁਆਲਿਟੀ ਹੈ ਨਾ, ਤੇਲ ਦੀ ਆਪਾਂ ਮੈਸ਼ੀਓ ਆਇਲ, ਹਾਂਜੀ, ਹਾਂਜੀ, ਗੇਅਰ ਬਾਕਸ ਆਇਲ ਇਹਦਾ ਜੀ। ਹਾਂਜੀ, ਇਹ ਆਇਲ ਆ ਗਿਆ ਜੀ। ਇਹ ਆਪਣੇ ਸਾਰੇ ਇੰਪਲੀਮੈਂਟਾਂ ਦੇ ਵਿੱਚ ਮੈਸ਼ੀਓ ਦਾ ਹੀ ਆਇਲ ਇਹੀ ਪੈਂਦਾ ਹੈਗਾ। ਜੇਕਰ ਹੋਰ ਕੋਈ ਅਦਰ ਯੂਜ਼ ਕਰਦਾ ਤਾਂ ਫਾਇਦਾ ਹੈਗਾ ਕਿ ਨਹੀਂ ਜੀ?
ਵੀ ਕਿਵੇਂ ਨਹੀਂ, ਇਹ ਕੰਪਨੀ ਦਾ ਅਸੀਂ ਇਹੀ ਕਹਿੰਦੇ ਆ ਅੱਛਾ ਕਿ ਮੈਸ਼ੀਓ ਯੂਜ਼ ਕਰਨ। ਵੀ ਜੇ ਕੋਈ ਅੱਛਾ ਕੋਈ ਅਦਰ ਲਿਜਾ ਸਕਦਾ, ਸਾਤੋਂ ਲਿਜਾਂਦੇ ਨੇ ਬਹੁਤ ਓਕੇ ਓਕੇ, ਜਿੱਦਾਂ ਬਹੁਤ ਜ਼ਿਆਦਾ ਹੋਰ ਕੰਪਨੀ ਵਾਲੇ ਅੱਛਾ ਹੋਰ ਕਹਿੰਦੇ ਆਇਲ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਵੀ ਕਹਿੰਦੇ ਹਾਈ ਕੁਆਲਿਟੀ ਦੀ ਆ ਗਈ ਵੀ। ਇਹਦੀ ਪ੍ਰਾਈਸਿੰਗ ਕਿੰਨੀ ਪੈ ਜਾਂਦੀ ਹੈ ਜੀ? ਇਹ ਪ੍ਰਾਈਸਿੰਗ 300 ਕੁਛ ਰੁਪਏ ਲੀਟਰ ਹੈ ਜੀ। ਓਕੇ ਜੀ, ਠੀਕ ਹੈ ਜੀ। ਚਲੋ ਕੁਆਲਿਟੀ ਦੇ ਨਾਲ ਕੁਆਂਟੀਟੀ ਤੋਂ ਵੱਧ ਜ਼ਿਆਦਾ ਕੁਆਲਿਟੀ ਦੇ ਧਿਆਨ ਦੇ ਲਵੇ ਫਿਰ ਫਾਇਦਾ ਹੁੰਦਾ ਆਪਾਂ ਨੂੰ। ਹਾਂਜੀ, ਜਿਹੜੀ ਆਪਣੀ ਨਟ ਦੀ ਆ ਗਈ, ਨਟ ਦੀ ਵੀ ਇੰਨੀ ਕੁਆਲਿਟੀ ਆ। ਲੋਕ ਵਾਲਾ ਨਟ ਪੈਂਦਾ ਬਾਜ਼ਾਰ ਦੇ ਵਿੱਚ, ਕੀ ਹੁੰਦਾ ਹਾਂਜੀ ਰਬੜ ਹੁੰਦੀ ਆ। ਹਾਂਜੀ ਆਪਣੇ ਇਹਦੇ ਲੋਕ ਵਾਲਾ ਨਟ ਹੈਗਾ, ਪਰ ਇਹਦੇ ਰਬੜ ਨਹੀਂ। ਇਹਨੂੰ ਖੋਲ ਕੇ ਦੇਖੋ। ਸੀਲ ਗਏ ਨੇ ਆਪਾਂ। ਹਾਂ ਹਾਂ, ਇਹਨੂੰ ਖੋਲੋ ਖੋਲੋ, ਨਹੀਂ, ਜ਼ੋਰ ਲਾਓ, ਖੁੱਲਦਾ ਨਹੀਂ ਜੀ ਕਿਉਂਕਿ ਇਹਦਾ ਨਟ ਵੀ ਐ ਜਿਸ ਹਿਸਾਬ ਨਾਲ ਬਣਿਆ ਹੋਇਆ, ਇਹ ਖੁੱਲਦਾ ਨਹੀਂ ਬਿਨਾਂ ਚਾਬੀ ਤੋਂ। ਚਾਬੀ ਨਾਲੇ ਖੁੱਲ੍ਹ- ਜਿੱਥੇ ਖੜਾਤਾ ਉੱਥੇ ਹੀ ਕੱਢ ਹੁਣ ਜੂ। ਤੁਸੀਂ ਚੈੱਕ ਕਰ ਸਕਦੇ ਹੋ ਵੀ ਆ ਦੇਖੋ ਕਿਵੇਂ ਨਾ ਥੱਲੇ ਹੈਗਾ, ਨਾਲੇ ਐਵੇਂ ਠੀਕ ਆ। ਉੱਤੇ ਥੱਲੇ ਕਿਤੇ ਹੋਵੇ ਪਿਛਾਂਹ। ਆਪਣਾ ਫਲੈਂਜ ਵੀ ਵੱਡਾ, ਓਕੇ ਜੀ, ਡੂੰਘਾਈ ਆਪਣੀ ਵੱਧ ਜਾਊਗੀ। ਮੈਸ਼ੀਓ ਦਾ ਆਪਦਾ ਬਲੇਡ ਆ, ਕਿਸੇ ਹਾਂਜੀ। ਅਦਰ ਤੋਂ ਨਹੀਂ ਲੈਂਦੀ। ਹਾਂਜੀ ਬ੍ਰਾਂਡਿੰਗ ਵੀ ਆ ਲਿਖੀ ਹੋਈ ਹੈ, ਲੱਗੀ ਹੋਈ ਹੈ ਜੀ। ਹਾਂਜੀ, ਇਹ ਸਾਰਾ ਪਲੇਟ ਦਾ ਬਣਿਆ ਹੋਇਆ। ਇੱਥੋਂ ਦੀ ਦਿਖਾਓ, ਆਹ ਦੇਖੋ ਸਾਰਾ ਪਲੇਟ ਦਾ ਬਣਿਆ ਹੋਇਆ। ਓਕੇ ਜੀ, ਪਲੇਟ ਦਾ ਕਿਤੇ ਐਂਗਲ ਉਹ ਐਰਾ ਵਗੈਰਾ ਕੁਝ ਨਹੀਂ। ਨਹੀਂ ਕਿ ਆਪਾਂ ਜਿੱਦਾਂ ਕਹਿੰਦੇ ਬੈਲਡਿੰਗ ਕਰਕੇ ਇੱਥੇ ਜੋੜਤਾ ਇੱਥੇ ਜੋੜਤਾ, ਨਾ, ਨਾ, ਨਾ। ਉਹ ਕੰਮ ਨਹੀਂ। ਉਹ ਕੰਮ ਕੁਝ ਨਹੀਂ ਹੈਗਾ। ਹਾਂਜੀ। ਸਾਰਾ ਇਹ ਪਲੇਟ ਦਾ ਬਣਿਆ ਹੁੰਦਾ, ਫਰੈਸ਼ ਲੋਹੇ ਦਾ ਹੁੰਦਾ। ਜਿਹੜੀ ਦੀ ਕੁਆਲਿਟੀ ਆ, ਹਾਂਜੀ। ਨਟ ਦੀ ਵੀ ਫਰਕ ਆ। ਆਹ ਪੱਤੀ ਆ, ਆਹ ਪੱਤੀ ਹਾਂਜੀ ਇਹ ਟੈਂਪਰ ਕਰਕੇ ਲੱਗੀ ਹੋਈ ਆ। ਓਕੇ ਜੀ, ਟੈਂਪਰ ਕਰਕੇ ਲੋਹਾ ਲੱਗਿਆ ਹੋਇਆ ਵੀ ਕਸਾਈ ਘੱਟ ਹੋਵੇ। ਓਕੇ ਜੀ। ਇਹ ਆ ਗਿਆ ਬੈਰਿੰਗ ਆ, ਇਹ ਆਇਲ ਚ ਆ। ਅੱਛਾ ਬੈਰਿੰਗ ਉਹ ਆਪਾਂ ਕਹਿੰਦੇ ਆਇਲ ਚ ਬੈਰਿੰਗ ਛੇਤੀ ਮਰਦਾ ਨਹੀਂ ਹੁੰਦਾ। ਹਾਂ, ਆਇਲ ਚ ਬੈਰਿੰਗ ਆ। ਆਪਣੀ ਡਿਸਕਾਂ, ਪਹਿਲੀ ਗੱਲ ਤਾਂ ਇਹ ਕਿਸੇ ਦੀ ਘੁੰਮਣੀ ਓ ਨਹੀਂ ਮੇਰੇ ਹਿਸਾਬ ਚ। ਹਾਂਜੀ ਬੈਰਿੰਗ ਦਾ ਫਰਕ ਹੈ ਵੀ ਹੈ ਨਾ ਜੀ। ਠੀਕ ਆ, ਇੰਪੋਰਟਡ ਬੈਰਿੰਗ ਹੁੰਦੇ ਨੇ। ਫਿਰ ਆਪਣਾ ਬੌਰਨ ਸਟੀਲ ਡਿਸਕ ਆ। ਅੱਛਾ ਬੋਨਸ ਸਟੀਲ ਠੀਕ ਹੈ। ਜਿਹੜੀ ਆਪਣੀਆਂ ਡਿਸਕਾਂ ਨੇ ਅਦਰ ਕੰਪਨੀ ਦੇ ਆਏ ਨੇ, ਆਪਣਾ ਫੋਰਨ ਵਾਲਾ ਡਿਜ਼ਾਈਨ ਆਇਆ। ਜਿਹੜੀਆਂ ਡਿਸਕਾਂ ਲੱਗੀਆਂ ਹੋਈਆਂ ਨੇ ਫੋਰਨ ਵਾਲੀ ਡਿਜ਼ਾਈਨ ਹੋਈ। ਆਪਣੇ ਇੰਡੀਅਨ ਬ੍ਰਾਂਡ ਮਤਲਬ ਇੰਡੀਅਨ ਦੀ ਕੁਆਲਿਟੀ ਨਹੀਂ। ਨਾ ਨਾ ਨਾ, ਉੱਪਰ ਹਰ ਇੱਕ ਚੀਜ਼ ਦਾ 1 ਕਿਲੋ ਪਾਉਣਾ ਬੀਜ, ਹਾਂਜੀ 10 ਕਿਲੋ ਵੱਧ ਘੱਟ ਕਰਨਾ, ਕਿੰਨਾ ਮਰਜ਼ੀ ਕਰ ਸਕਦੇ ਹੋ, ਇਹ ਆਪਦੀ ਮਰਜ਼ੀ ਹੈ। ਆਪਦੀ ਤੁਹਾਡੀ ਇੱਛਾ। ਓਕੇ ਜੀ, ਮਤਲਬ ਕਿਲੋ ਨਹੀਂ ਘਟਦਾ ਮੈਂ ਕਹਿਣਾ ਪੈਂਦਾ। ਕਿਲੋ ਹਰ ਇੱਕ ਦਾ ਨਹੀਂ ਘਟਦਾ ਹੁੰਦਾ, ਕਿਲੋ ਘਟਦਾ ਸਹੀ, ਇਹਦਾ ਇਹਦਾ ਘਟਦਾ। ਘਟਦਾ ਹੈਗਾ। ਚਲੋ ਠੀਕ ਆ। ਹਾਂਜੀ। ਫਿਰ ਅਸੀਂ ਸਪੀਡਾਂ ਸਾਡੀਆਂ 4 ਸਪੀਡਾਂ ਨੇ, ਆਹ ਲੱਗੇ ਹੋਈਆਂ ਨੇ ਹਾਂਜੀ ਇਹ ਚਾਰ ਦਿਖਾ ਦਿਓ। 4 ਸਪੀਡਾਂ ਨੇ। ਅਸੀਂ ਨਾਲ ਗਰਾਰੀਆਂ ਵੀ ਦਿੰਨੇ ਆ। ਓਕੇ ਗਰਾਰੀਆਂ ਵੀ ਦਿੰਦੇ ਨਾਲ। ਹਾਂਜੀ, ਐਕਸਟਰਾ ਐਕਸਟਰਾ ਗਰਾਰੀਆਂ ਦਿੰਦੇ ਜੇ Extra ਕੱਲ ਗਰਾਰੀਆਂ ਟਰੈਕਟਰ ਦਿੰਦੇ। ਚੇਂਜ ਕਰਨਾ ਆਪਾਂ ਨੇ। ਮੰਨ ਲਓ ਅਦਰ ਕੰਪਨੀਆਂ ਕੀ ਹੁੰਦਾ, ਇੱਕ ਵਾਰ ਚੱਕਰ ਮਿਲਾ ਕੇ ਦੇ ਤੁਹਾਡਾ, ਕੱਲ ਨੂੰ ਟਰੈਕਟਰ ਤੁਸੀਂ ਚੇਂਜ ਕਰ ਰਹੇ ਹੋ, ਫਿਰ ਪੰਗਾ ਹਾਂ ਤੁਹਾਡੇ ਕੋਲੇ ਗਰਾਰੀਆਂ ਨੇ, ਤੁਸੀਂ ਬਦਲੋ ਆਰਾਮ ਨਾਲ, ਕੋਈ ਦਿੱਕਤ ਨਹੀਂ। ਵੀ ਵੈਸੇ ਜੀ ਆਪਣੇ ਕੋਲ ਹੁਣ ਅਵੇਲੇਬਲ ਜਿੱਦਾਂ ਕਿ ਆਪਾਂ ਲਿੰਕਨ ਦੇ ਪਲਾਉ ਦੇ ਸਕਦੇ 10 ਫੁੱਟ ਦਾ ਰੂਟਾਵੇਟਰ ਵੀ ਹੈਗਾ ਹੈ ਨਾ ਜੀ। ਹਾਂਜੀ, ਮੈਂ ਡੀਲਿੰਗ ਤੁਹਾਡੀ ਦੇਖੀ, ਆਪਾਂ ਸੁਣੀ ਨਹੀਂ ਡੀਲਿੰਗ ਤੁਹਾਡੇ ਢਾਲੀਵਾਲ ਫਾਰਮ ਸੋਲਿਊਸ਼ਨਸ ਦੇ ਬਹੁਤ ਹਰ ਇੱਕ ਜਾਣਦਾ ਹੀ ਆ, ਮਤਲਬ ਕਿ ਇੱਕ ਸਾਰੇ ਹੀ ਜਾਣਦੇ ਹੈਗੇ ਪੰਜਾਬ 'ਚ। ਸਾਡੇ ਕੋਲ ਤਾਂ ਜੀ ਹਰਿਆਣਾ, ਪੰਜਾਬ, MP, ਮਹਾਰਾਸ਼ਟਰ ਸਾਰੇ ਕਿਤੋਂ ਫੋਨ ਆਉਂਦੇ ਨੇ। ਓਕੇ ਜੀ, ਤੇ ਆਪਾਂ ਹਰ ਇੱਕ ਇੰਪਲੀਮੈਂਟ ਸੇਲ ਕਰ ਰਹੇ ਹਾਂ। ਪਲਾਓ, ਮਲਚਰ, ਰੋਟਾਵੇਟਰ, SP ਪਲਾਂਟਰ ਜਿਹੜਾ ਕਿ ਅੱਜ ਬਹੁਤ ਜ਼ਿਆਦਾ ਮਸ਼ਹੂਰ ਹੋ ਰਿਹਾ। ਬਹੁਤ ਜ਼ਿਆਦਾ ਜਿੱਦਾਂ ਤੇ- ਸਰੋਂ ਦੀ ਬਿਜਾਈ ਲਈ। ਹਾਂ, ਸਰੋਂ ਦੀ, ਮੱਕੀ, ਕੁਝ ਵੀ ਲਾ ਸਕਦੇ ਹੋ। ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਨਵੇਂ ਪ੍ਰੋਡਕਟ ਸਾਡੀ ਕੰਪਨੀ ਲੈ ਕੇ ਆ ਰਹੀ ਹੈ ਨਵੇਂ ਬਾਜ਼ਾਰ ਧਮਾਕੇ ਵਿੱਚ। ਆਉਣ ਵਾਲੇ ਨੇ ਹਾਂ, ਕਹਿੰਦੇ। ਬਹੁਤ ਕੁਝ ਆ ਰਿਹਾ ਹੈਗਾ ਜਿਹੜਾ ਕਿ ਤੁਸੀਂ ਕਦੇ ਦੇਖਿਆ ਵੀ ਨਹੀਂ ਹੋਣਾ ਵੀ ਇਹ ਕੀ ਆ। ਜਿਵੇਂ ਕਿ ਅੱਜ ਆਪਾਂ ਮਲਚਰ ਦੀ ਡਿਲੀਵਰੀ ਦੇ ਰਹੇ ਹਾਂ, ਹਾਂਜੀ ਕੋਈ ਦੇਖਿਆ ਹੋਣਾ। ਹਾਂਜੀ ਮੈਂ ਉਹ ਮਤਲਬ ਕਲਿੱਪ ਵੀ ਐਡ ਕਰ ਦਿੱਤੀ ਨਟ ਖੋਲਣ ਦਾ ਸਿਸਟਮ। ਅੱਛਾ। ਨਟ ਖੋਲਣਾ ਬਹੁਤ ਟਾਈਟ ਮਤਲਬ ਕਿ ਹੁੰਦੇ ਨੇ ਤੇ ਕਿਤੇ ਆਪਣੇ ਬਈ ਲੌਕ ਵਾਲਾ ਨਟ ਇਹਨੂੰ ਕਹਿੰਦੇ ਨੇ ਸਹੀ ਤਾਂ, ਨਹੀਂ ਰਬੜ ਦੀ ਲਾ ਕੇ ਤਾਂ ਹਰੇਕ ਕੇ ਲੌਕ ਵਾਲਾ ਬਣਾ ਦਿੰਦਾ ਹੈਗਾ। ਇੱਧਰ ਤੋਂ ਖੁੱਲਦਾ ਦੇਖੋ ਕਿਵੇਂ ਆਉਂਦਾ, ਚਾਬੀ ਲਾਈ ਇੱਕ ਬੰਦੇ ਨੇ ਪੈਰ ਰੱਖਿਆ, ਹੱਥ ਨਾਲ ਖੋਲ ਕੇ ਦਿਖਾਈ ਬਈ, ਖੁੱਲਦਾ ਦੇਖੀ। ਨਹੀਂ ਖੁੱਲਦਾ ਨਹੀਂ। ਇਹ ਵੀ ਬਾਈ ਪੂਰਾ ਜ਼ੋਰ ਲੱਗ ਰਿਹਾ। ਜਿਹੜੀ ਕੁਆਲਿਟੀ ਆ ਬੇਹੱਦ ਜ਼ਿਆਦਾ ਹਾਈ ਆ। ਹਾਂਜੀ ਦੇਖੋ ਆਪਾਂ ਨੂੰ ਅਵਾਰਡ ਵੀ ਮਿਲਿਆ ਸੁਪਰ ਸੀਡਰ ਰੋਟਾਵੇਟਰ ਕੁਆਲਿਟੀ ਵਾਈਜ਼ ਕੁਆਲਿਟੀ 2022 ਦੇ ਵਿੱਚ ਅਵਾਰਡ ਮਿਲਿਆ ਕੁਆਲਿਟੀ, ਹਾਈ ਕੁਆਲਿਟੀ, ਕਿਉਂਕਿ ਸਾਡੇ ਕੁਆਲਿਟੀ ਬਹੁਤ ਜ਼ਿਆਦਾ ਉੱਪਰ। ਕੁਆਲਿਟੀ ਕਰਕੇ ਹੀ ਮਤਲਬ ਕਿ ਕੁਆਲਿਟੀ ਸਾਰੇ ਵੀਰਾਂ ਨੂੰ ਕਹਿਣਾ ਵੀ ਇੱਕ ਵਾਰ ਪੈਸੇ ਲੱਗੇ ਮਤਲਬ ਠੀਕ ਹੁੰਦੇ ਨੇਗੇ, ਵਾਰ-ਵਾਰ ਲਾਉਣੇ ਔਖੇ ਹੁੰਦੇ ਨੇ। ਬਸ ਉਹੀ ਗੱਲ ਆ, ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ। ਹਾਂਜੀ ਉਹੀ ਗੱਲ ਹੈ, ਕਹਿਣ ਦਾ ਸਹੀ ਗੱਲ ਤੁਹਾਨੂੰ ਇੱਕ ਉਦਾਹਰਨ ਸਹੀ ਦਿੱਤੀ ਹੈ ਜੀ। ਠੀਕ ਹੈ ਜੀ, ਬਾਕੀ ਵਧੀਆ ਕੁਆਲਿਟੀ ਵਾਈਜ਼ ਤਾਂ ਬਈ ਤੁਹਾਨੂੰ ਦੇਖ ਕੇ ਪਤਾ ਲੱਗ ਰਿਹਾ ਵੀ ਕਿਵੇਂ ਆਗਾ। ਬਾਕੀ ਆ ਰੋਲਰ ਕਈ ਵੀ ਕਹਿਣਗੇ ਵੀ ਇਦਾਂ ਆ ਤੇ ਰੋਲਰ ਪਿੱਛੇ ਜਾਊਗੇ ਤਾਂ ਉਹਨਾਂ ਦੇ ਫੇਸ ਕਵਰ ਘੱਟ ਕੇ ਕੰਪਨੀ ਵੀ ਉਦਾਂ ਹੀ ਆਉਂਦਾ ਕਿ ਆ ਕੰਪਨੀ 'ਚ ਸਟੈਂਡ ਦੀ ਹੁੰਦਾ ਹੈ। ਓਕੇ ਜੀ, ਹਾਂਜੀ ਉਹ ਤੋਂ ਬਾਅਦ ਤੁਸੀਂ ਅਸੈਂਬਲ ਕਰਕੇ ਦਿੰਦੇ ਹੋ ਜੀ। ਹਾਂਜੀ। ਬਾਕੀ ਚਲੋ ਕਰਦੇ ਹਾਂ ਹੁਣ ਨੈਕਸਟ ਵੀਡੀਓ ਦੇ ਵਿੱਚ
ਹਨਾ ਜਦੋਂ ਵੀ ਕੋਈ Okay sir. ਨਿਊ ਅਪਡੇਟ ਆਉਂਦਾ ਹੈਗਾ, ਬਟ ਵਧੀਆ ਲੱਗਿਆ ਸਾਰਾ ਕੁਝ, ਓਵਰਆਲ ਡੀਲਿੰਗ ਵੀ ਵਧੀਆ। ਬਾਕੀ ਤੁਸੀਂ ਇੱਕ ਵਾਰ ਆਪਣਾ ਨੰਬਰ ਦੱਸ ਦਿਓ। ਸਾਡੀ ਫਰਮ ਆ ਧਾਲੀਵਾਲ ਫਾਰਮ ਸੋਲਿਊਸ਼ਨ ਤੇ ਨੰਬਰ ਹੈਗਾ 97812 78500 97812 ਇੱਕ 78500। ਵਾਰ ਇੰਗਲਿਸ਼ ਕਰ ਦਿਓ ਜੀ। ਅੱਛਾ 97812 78500। ਇਹ ਨੰਬਰ ਆ ਸਾਡਾ। ਸੁਨਾਮ ਆ ਸੰਗਰੂਰ ਡਿਸਟ੍ਰਿਕਟ ਆ, ਧਾਲੀਵਾਲ ਫਾਰਮ ਸੋਲਿਊਸ਼ਨ। ਅਸੀਂ ਮੈਸ਼ੀਓ ਦੇ ਡੀਲਰ ਆ ਸਾਰਾ। ਇਹ ਕਿਹੜੀ ਜਗ੍ਹਾ ਤੇ ਪੈ ਜਾਂਦੇ ਆਪਣੀ? ਇਹ ਜਾਖਲ ਰੋਡ ਜਮੰਦਾ ਚੌਂਕ ਸੁਨਾਮ। ਬਾਕੀ ਆਪਾਂ ਦਿਖਾ ਵੀ ਦਿੱਤਾ। ਕੋਈ ਗੱਲ ਨਹੀਂ, ਆਪਾਂ ਲੋਕੇਸ਼ਨ ਲਾ ਦਿਓ ਨਾਲ ਇੱਥੇ ਦੀ। ਹਾਂਜੀ, ਆਪਾਂ ਲੋਕੇਸ਼ਨ ਟੈਗ ਕਰਕੇ ਲਾ ਦਾਂਗੇ। ਟੈਗ ਕਰਕੇ ਲਾ ਦਿਓ। ਬਾਕੀ ਤੇ ਵਧੀਆ ਚਲੋ ਬਾਕੀ ਨਾ। ਕੋਈ ਗੱਲ ਨਹੀਂ, ਜਿਹਨੇ ਵੀ ਕੋਈ ਸਲਾਹ ਵੀ ਲੈਣੀ ਆ, ਹਾਂਜੀ, ਉਹ ਵੀ ਸਭ ਤੋਂ call ਕੋਈ ਇਹ ਨਹੀਂ ਹੈਗਾ ਵੀ ਇੰਪਲੀਮੈਂਟ ਲੈ ਕੇ ਜਾਓ। ਹਾਂਜੀ। ਕੋਈ ਵੀ ਸਲਾਹ ਲੈਣੀ ਆ ਲੈ ਸਕਦੇ। ਠੀਕ ਹੈ ਜੀ, ਮਤਲਬ ਜਿਹਨੇ ਕੋਈ ਇੰਪਲੀਮੈਂਟ ਨਵਾਂ ਲੈਣਾ ਉਹ ਸਲਾਹ ਲੈ ਸਕਦਾ ਹੈਗਾ। ਲੈ ਸਕਦਾ। ਬਾਕੀ ਚਲੋ ਕਰਿਓ ਕੰਟੈਕਟ, ਮਤਲਬ ਕਿ ਡੀਲਿੰਗ ਵਧੀਆ ਲੱਗੀ। ਮੈਂ ਤੇ ਜਿਵੇਂ ਦੇਖੀ ਹੁਣ ਇਹ ਪਲਾਂਟਰ ਆ, ਇਹਦਾ ਸਮਾਂ ਆ ਰਿਹਾ ਕਾਫੀ ਵੱਧ ਆਪਾਂ ਸੇਲ ਕਰ ਰਹੇ ਹਾਂਗੇ। ਆਪਾਂ ਵੈਸੇ ਕਿੰਨੇ ਪਲਾਂਟਰ ਸੇਲ ਕਰਤੇ ਹੋਣੇ ਜੀ ਇਹਦੇ? ਬਹੁਤ ਕਰਤੇ ਪਲਾਂਟਰ ਆ। ਜਿਹੜੇ ਪਲਾਂਟਰ ਆ ਨਾ, ਇਹ ਇਟਲੀ ਦੀ ਆਉਂਦਾ ਪੈਕਿੰਗ ਹੋ ਕੇ, ਪੂਰੇ ਫਿਟਿੰਗ ਹੁੰਦੀ ਆ ਇਹਦੀ। ਸੈਂਪਲ ਗਏ ਨੇ ਬਾਜੋ, ਬਟ ਹਾਂਜੀ। ਸਾਰੀ ਸਵੇਰੇ ਕਰਦੇ। ਹਾਂਜੀ ਹਾਂਜੀ, ਜਾਂ ਕੰਪਨੀ ਚ ਆ ਕੇ ਉਹ ਜਾਂ ਸਾਡੇ ਕੋਲੇ ਹੋਊਗੀ। ਓਕੇ ਓਕੇ ਜੀ। ਜੇ ਪਲਾਂਟਰ ਆਪਾਂ ਲਾ ਲਓ ਵੀ ਵਾਹਿਗੁਰੂ ਦੀ ਕਿਰਪਾ ਵੀ ਆਪਾਂ ਟੌਪ ਤੇ ਹੀ ਆਵਾਂਗੇ ਸੇਲ ਦੇ ਵਿੱਚ। ਪਲਾਂਟਰ ਜੀ ਹੁਣ ਦੇਖਣ ਆਪਾਂ ਸਾਰੇ ਨੂੰ ਪਹਿਲ ਦੀ ਫਸਟ ਦੀ ਆ ਗਈ, ਹਾਂਜੀ ਹਾਂਜੀ, ਕਿਉਂਕਿ ਆਪਾਂ ਬਹੁਤ ਪਲਾਂਟਰ ਸੇਲ ਕਰਦੇ ਮੈਂ ਹੁਣ 5 ਬੁੱਕ ਨੇ ਦੇਣੇ ਨੇ। ਹਜੇ ਆਪਣੇ ਕੋਲ ਇੱਕੇ ਹੈਗਾ, ਮੇਰੇ ਆ ਰਹੇ ਨੇ ਹਾਂਜੀ 5 ਬੁੱਕ ਨੇ। ਹਾਂਜੀ, ਐ ਮੰਨ ਲਓ ਵੀ ਸਭ ਤੋਂ ਵਾਹਿਗੁਰੂ ਦੀ ਕਿਰਪਾ ਨਾਲ ਐਡਵਾਂਸ 'ਚ ਹੀ ਚੱਲ ਰਿਹਾ। ਵਧੀਆ ਚੱਲ ਰਿਹਾ ਮਤਲਬ ਕੰਮ। ਹਾਂਜੀ, ਜੀ ਹਾਂਜੀ। ਬਾਕੀ ਚਲੋ ਜਦੋਂ ਵੀ ਕੋਈ ਆਉਂਦਾ ਵੀਰ ਹੈ ਨਾ, ਜਿੱਦਾਂ ਕਿਸੇ ਨੇ ਸਲਾਹ ਲੈਣੀ ਹੈ, ਤੁਹਾਨੂੰ ਨੰਬਰ ਜਿੱਦਾਂ ਦੇ ਦਿੱਤੇ ਆਪਾਂ। RCS ਕੰਪਨੀ ਵੀ ਆ, ਇਹਦਾ ਵੀ ਕਿਸੇ ਨੂੰ ਇੰਪਲੀਮੈਂਟ ਕੋਈ। BCS ਦੇ ਇਹ ਵੀ ਇਟਲੀ ਦਾ ਹੀ ਆ ਬ੍ਰਾਂਡ। ਹਾਂ ਇਟਲੀ ਮੇਡ ਇਨ ਇਟਲੀ। ਹਾਂਜੀ, ਇਹ ਵੀ ਦਿੱਤਾ ਬ੍ਰਾਂਡ ਮੇਡ ਇਨ ਇਟਲੀ। ਬਾਕੀ ਲਗਭਗ ਵਧੀਆ ਲੱਗਿਆ ਹੈਗਾ ਸਾਰਾ ਓਕੇ। ਜਿਹੜਾ ਰੂਟਾਵੇਟਰ ਆ ਜਿਵੇਂ ਆਪਾਂ ਕਹਿੰਦੇ ਕਿ 10 ਫੁੱਟ ਦਾ ਹੈਗਾ, ਉਹਦੀ ਕੀ ਪ੍ਰਾਈਸਿੰਗ ਪੈ ਜਾਂਦੀ ਹੈਗੀ? 10 ਫੁੱਟ ਜਿਹੜਾ ਨਵਾਂ ਪ੍ਰਾਈਸ ਆ 1,90,000, ਅੱਛਾ ਪਰ ਜੀ। ਅਸੀਂ 1,80,000 ਦਾ ਦੇ ਦਾਂਗੇ। ਠੀਕ ਹੈ ਜੀ, ਮਤਲਬ 10 ਮਿੰਟ ਦਾ। ਪਰ ਹਾਂਜੀ, ਕੁਆਲਿਟੀ 10 ਵਾਈਜ਼ ਫੁੱਟ। ਵੀ ਕੁਆਲਿਟੀ ਵਾਈਜ਼ ਵੀ ਦਿਖਾਇਆ ਇਹਨਾਂ ਤੁਹਾਨੂੰ ਵੀ ਕਿੰਨਾ ਵੀ ਗੱਲਬਾਤ ਆ ਦਿਖਾ ਦਿੰਦੇ ਇੱਕ ਵਾਰ। ਆਹ ਦੇਖ ਸਕਦੇ ਹੋ ਬਾਈ, ਕੁਆਲਿਟੀ ਤਾਂ ਸਾਰਿਆਂ ਨੂੰ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ, ਸਾਰਿਆਂ ਨੂੰ ਪਤਾ ਹੀ ਫੋਰਨ ਆ। ਵਾਲੀ ਹਿੱਚ ਆ ਗਈ ਇਹਦੇ, ਹੈਵੀ ਡਿਊਟੀ ਗੇਅਰ ਆ ਗਿਆ। ਹਾਂਜੀ, ਹਿੱਚ ਫੋਰਨ ਵਾਲੀ ਆ, ਹਾਂਜੀ। ਜਿਹੜੀ ਸੁਪਰ ਸੀਡਰ ਤੇ ਲੱਗੀ ਆ। ਚਲੋ ਆਪਾਂ ਕਿਸੇ ਬ੍ਰਾਂਡ ਦਾ ਇਹ ਦਿਖਾਈਏ। ਫੋਰਨ ਵਾਲੀ ਹਿੱਚ ਆ ਇਹ, ਠੀਕ ਆ ਨਾ। ਹਾਂਜੀ, ਹੋਰ ਕਿਸੇ ਨੂੰ ਤਾਂ ਯਾਰ ਛੱਡੋ ਜੀ, ਆ ਪਾਈਪਾਂ ਨੂੰ ਨਹੀਂ ਲੱਗਦੀ। ਨਾ ਇਹਦੇ ਮਤਲਬ ਉਦਾਂ ਕੰਮ ਸਾਰਨ ਲਈ ਨੇ, ਮਤਲਬ ਮੀਂਹ ਇਹਦੇ ਹਾਂਜੀ ਹਾਂਜੀ, ਆਪਣਾ ਸਟੈਂਡ 'ਚ ਹੁੰਦੇ ਨੇ, 2 ਆਉਂਦੇ ਨੇ ਤੇ ਦੂਜੇ 3 ਆਉਂਦੇ ਨੇ। ਇਹਦੇ ਪਲੇਟ ਕਿੰਨੇ ਨੇ? ਬਲੇਡ ਇਹਦੇ ਵਿੱਚ 78 ਹੁੰਦੇ ਨੇ। 78 78। ਹਾਂਜੀ ਠੀਕ ਹੈ 78 ਜੀ। 78 ਬਲੇਡ ਨੇ। Quality- ਆਪਣੇ ਕੋਲੇ 3 ਫੁੱਟ ਤੋਂ ਲੈ ਕੇ ਹਾਂਜੀ 3 4 5 6 7 8 9 10 ਫੁੱਟ ਤੱਕ ਰੋਟਾਵੇਟਰ। ਤੇ ਸੁਪਰ ਸੀਟਰ 9 ਫਿਟ ਦਾ ਆਉਣ ਲੱਗ ਗਈ? ਹਾਂਜੀ 9 ਫੁੱਟ ਦਾ ਆ ਗਿਆ। ਬਾਈ 9 ਫਿਟ ਦਾ ਵੀ ਆ ਗਿਆ, ਕਿਉਂਕਿ ਬਹੁਤ ਜਾਣੇ ਕਹਿੰਦੇ ਸੀ ਵੀ ਸਾਨੂੰ 8 ਫੁੱਟ ਦਾ ਲੋਡ ਹੀ ਨਹੀਂ, ਸਾਨੂੰ 9 ਫਿਟ ਦਾ ਚਾਹੀਦਾ। ਹੁਣ ਉਹ ਵੀ ਅਵੇਲੇਬਲ ਕਰਾ ਸਕਦੇ ਹੋ। ਤਾਂ ਹੁਣ ਪੈਸਾ ਤਾਂ ਨਹੀਂ ਹੈਗਾ ਆਪਣੇ ਕੋਲ 9 ਫਿਟ ਦਾ ਕੋਈ ਜੀ? ਨਹੀਂ ਜੀ, ਉਹ ਬੁਕਿੰਗ ਤੇ ਆਊਗਾ। ਚਲੋ ਬੁਕਿੰਗ ਕਰਾ ਕੇ ਐਡਵਾਂਸ ਪੇਮੈਂਟ ਜੋ ਹੋਊਗੀ ਨਾ ਹਾਂਜੀ। ਬਣਦੀ, ਉਹ ਕਰਕੇ ਹੋ ਸਕਦਾ। ਹਾਂਜੀ। ਬਾਕੀ ਚਲੋ ਹੁਣ ਕਰਤੀ ਆਪਾਂ ਨੇ ਰਿਵਿਊ, ਬਾਕੀ ਦਿਖਾ ਦੋ ਤੁਹਾਨੂੰ ਲੋਡ ਪਤਾ ਹੀ ਹੈ ਸਾਰਾ, ਜਿੱਦਾਂ ਕਿਵੇਂ ਐਡਰੈਸ ਦੇਤਾ ਹੈ। ਫਿਰ ਮਿਲਦੇ ਆ ਤੁਹਾਨੂੰ ਵੀਡੀਓ ਨੈਕਸਟ ਵੀਡੀਓ ਦੇ ਵਿੱਚ। ਉਹਦੇ ਲਈ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਨਾਲ ਲੱਗੇ ਬੈਲ ਆਈਕਨ ਦਬਾਉਣਾ ਨਿਊ ਅਪਡੇਟਸ ਲਈ, ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਤੇ ਕਿ ਹੋਰ ਕਿਸਾਨ ਵੀਰਾਂ ਨੂੰ ਵੀ ਜਾਣਕਾਰੀ ਮਿਲ ਸਕੇ। ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਉਹਦੇ ਲਈ ਗੁੱਡ ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।